बात चली थी डिजिटल इंडिया बनाने से, आई ड्रीम ऑफ अ डिजिटल इंडिया, बात चली थी 56 इंच का सीना दिखाने से, 56 इंच का सीना, 56 इंच के छाती वाले प्रधानमंत्री, बात चली थी 100 दिन में काला धन लाने से, काला धन वापस ला करके, बात चली थी ना खाने से ना खिलाने से, ना खाता हूँ ना खाने दूंगा। कहाँ गई वो 100 दिन में काले धन की बात, काला धन देशों को वापस पहुँचाने के लिए इसका संकल्प किया। पिछले 4.5 साल से सुन रही है जनता देश की रेडियो पर सिर्फ मन की बात। मेरे प्यारे देशवासियों नमस्कार, हम क्या पहनने वाले हैं और क्या खाने वाले हैं, क्या ये भी मोदी साहब खुद ही बताने वाले हैं? मोदी साहब वैसे भी आप इस इलेक्शन में जाने वाले हैं, चलो जाते जाते बता दो अच्छे दिन कब आने वाले। इस वेले असी लोक सभा तो संगरूर के सांसद भगवंत मान जी उन्होंने काफले नाल सवार होके मलेरकोटला वाल जा रहे हैं। आओ गल करते हैं भगवंत मान जी दे नाल। मान साहब थोड़ा बहुत बहुत स्वागत शान पंजाबी चैनल दे प्रोग्राम चोन दंगल। बहुत बहुत मेहरबानी, मेरे वालों भी सारे नू सत श्री अकाल प्यार भरी। अच्छा मान साहब, मेरा पहला सवाल है चोणा का माहौल, ठीक है, लोक सभा चोणा 2019 दे लई आम आदमी पार्टी का चोन मैनीफेस्टो। देखो जिहड़ा पंजाब का चोन मैनीफेस्टो है वह किसानी नाल जुड़िया होया, किसान आत्महत्या कर रहा है, जिहड़ा सारे मुल्क का ढिड भरदा सी अज वह आप भुखा सौण ते मजबूर होया पिया, ते उन उहदे घर घर का जिहड़ा चुल्हा है उहदी अग बुझ रही है क्योंकि उहदे बच्चे बच्चों नूं कोई कम नहीं मिल रहा। जां तां उह कोशिश कर रहा है फिर कि 6 बैंड 7 बैंड लैके आईलैट्स करके चले जाण बच्चे बाहर, असीं अपनी धरती नूं छड्ड के भज रहे हैं। पंजाब का मैनीफेस्टो जिहड़ा है वह गरीबां नाल जुड़िया होया, दलितां नाल जुड़िया होया, ठीक है जी, उन्होंने अत्याचार हो रहे हैं, जिहड़ियां स्कीमां बनदियां ने वह राह च ही जिहड़ियां दम तोड़ जांदियां ने उन्हां तक तां पहुँचदियां ही नहीं। सो ये सारियां गल्लां लोकां दे चुल्हियां दी अग असल च जिहड़ी बुझदी जांदी है वह साडा चोण मैनीफेस्टो है। 2017 जदों विधानसभा दीआं चोणां होणियां सी उस टाइम आम आदमी पार्टी झाड़ू हरेक बच्चे बच्चे की जुबान पर सी, जिन्हों की जो 18 साल तो घट सी वह भी, तो जो वोट के अधिकार चाहते सी वह भी, हुण इहोजिहा की कारण हो गया कि लोग कहिंदे ने कि आम आदमी पार्टी खिंड गई, झाड़ू तीला तीला हो गया, की कारण है? ये लोग नहीं कहिंदे जी, ये दूजियां पार्टियां दे लीडर कहिंदे ने, लोग कहिंदे ने असीं तुहाडे नाल आ, पर जिहड़े तुहाडियां पार्टियां च गए आ सुखपाल खहरा जस्सी चंद, हाँ फिर जिहड़े जिहड़े लड़के गए आ उह इल्जाम तां कोई ना कोई लाउणा पऊगा ना। हरेक गल दे विच भगवंत मान दा नाम क्यों आंदा है, वी भगवंत मान दी वजह तो पार्टी टुटी है, पार्टी पार्टी तोड़न दा काम करदा है, क्यों? कोई ये नहीं दसदा कि भगवंत मान ने पार्टी बनाउण च वी योगदान पाया है। की तोड़ती, मैं दिन रात मेहनत कर रहा जी, मैं पार्टी तोड़न वास्ते कर रहा, जिहड़ा जांदा भगवंत मान करी जाण, मेरे नाल लोक ने जी। आम आदमी पार्टी लोकां चों निकली हुई पार्टी है, 19 मई नूं लोक वोटां पाउणगे, 23 मई नूं कृपा करके जिहड़े इह कहिंदे ना झाड़ू तीला तीला हो गए जी, वो सारे आप ही चुप कर जाणगे, ठीक है ना, लोक चुप कराउणगे जी। ये मेरे वास दा काम नहीं हैगा, हुण मैं किहदे किहदे नाल लड़दा फिरां, हुण किहदे किहदे मैं जवाब दिंदा फिरां, लोग चुप कराउणगे जी। मैं मेहनत कर रहा, कहिंदे भी इन्नी मेहनत करो, इन्नी मेहनत करो कि सफलता तुहाडे पिछे आवे, ठीक है ना। सो मैं वो काम कर रहा जी। लोक हितां दे बड़े दावे किए गए सी 2017 दीआं विधानसभा चोणां वेले कि आम आदमी पार्टी इन्नी एक्सपैक्टेशन सी कि आम आदमी पार्टी तां मतलब उम्मीदां ते खरी उतरूगी, पर जिहड़े लोक हितां दीआं गल्लां करन वाले लीडर सी तुहाडी पार्टी च, ओ मतलब क्यों पिछे हो गए, लोक हित किथे गया उहनां दा? आम आदमी पार्टी का जिहड़ा सोच है ते नीतियां ने उह तो उत्थे खड़ियां ने, ठीक है ना। पहली बार होया कि अकाली दल तीजे नंबर ते गया, ते अज अकाली दल जिहड़ा उन्होंने कैंडीडेट नहीं लभ रहे पूरे, 10 करने ने, 10 भी नहीं पूरे हो रहे, लिया रहे ने कदों किसी पुराने नूं, किसी नूं कहिंदे घर वापसी, किसी नूं कहिंदे। सो इहदा मतलब इह हो गया कि पहली बार तां अकाली दल खत्म कीता, कई बार झाड़ू इन्ना जिहड़ा है ना फेरना पैंदा, गांधी इन्ना ज़्यादा पिया हुंदा, झाड़ू 2 बारी फेरना पैंदा, ठीक है ना। 2017 च अकाली दल, ते हुण लोकां नाल जिहड़े वादे कीते सी कैप्टन ने उह मुकर गए सारे, लोक इस बार गुरु ग्रंथ साहिब दी बेअदबी तों अकाली दल तों नाराज़ ने, ते गुरु ग्रंथ साहिब दी बेअदबी तों बादलां नूं बचाउण करके कैप्टन तों भी नाराज़ ने। इस करके लोक आम आदमी पार्टी नूं वोटां पा के अपना सुकून महसूस करनगे कि घट्टो घट्ट इन्हां दोनों नूं तां ना पाईए। तुहानूं लगदा मान साहिब कि पहलां वाला क्रेज़ हैगा आम आदमी पार्टी दा? 23 तरीक नूं शाम नूं 5 बजे दुबारा इंटरव्यू कर लिया, मैं इह गड्डी च बहि के जां ड्राइंग रूम च बहि के प्राउड नहीं कर रहा, इह मेरा प्राउड नहीं हैगा, इह माण है मैनूं लोकां ते, सैल्फ कॉन्फिडेंस है, ठीक है ना। जो लोग मैनूं हुंगारा दे रहे ने, लोग कहिंदे फिक्र ना कर तेरे नाल, पर
ਤੁਹਾਡੇ ਜਿਹੜੇ ਓਪੋਜ਼ਿਟ ਨੇ ਜੱਸੀ ਜਸਰਾਜ, ਉਹ ਕਹਿੰਦੇ ਨੇ ਭਗਵੰਤ ਮਾਨ ਨੂੰ ਹੰਕਾਰ ਹੈ, ਮੈਂ ਉਹਦਾ ਹੰਕਾਰ ਤੋੜਨਾ ਹੈ। ਇਹ ਤਾਂ ਜੀ ਲੋਕ ਤੋੜਨਗੇ, ਕੌਣ ਹੰਕਾਰ? ਤੁਸੀਂ ਉੱਥੇ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰੇ ਸੀਗੇ? ਕਾਹਦਾ ਜੀ? ਪਾਪ ਧੋਣ ਵਾਲੇ? ਕਿਹੜੇ ਪਾਪ ਧੋਣ ਵਾਲੇ? ਜੱਸੀ ਜਸਰਾਜ ਕਹਿੰਦੇ ਸੀ। ਮੈਂ ਕਦੇ ਉਹ ਜੱਸੀ ਜਸਰਾਜ ਕੌਣ ਹੁੰਦਾ ਜੀ? ਮੇਰੀ ਵੀ ਮੈਂ ਉੱਥੇ ਜਾ ਕੇ ਇਸ਼ਨਾਨ ਕਰਾਂ, ਉੱਥੇ ਮੇਰੀ ਮਰਜ਼ੀ ਹੈ? ਮੈਂ ਉਹਨੂੰ ਪੁੱਛ ਕੇ ਜਾਣਾ, ਉਹ ਤਾਂ NOC ਲੈਣੀ ਹੈ, ਉਹ ਆਪਦਾ ਕੰਮ ਕਰੇ ਜੀ, ਉਹ ਲੋਕ ਦੱਸਣਗੇ। ਨਹੀਂ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਬੇਰੁਜ਼ਗਾਰੀ, ਕਰਜ਼ਾ, ਨਸ਼ਾ। ਰਿਵਾਇਤੀ ਪਾਰਟੀਆਂ ਤੋਂ ਅੱਕ ਗਏ ਸੀ ਲੋਕ, ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦੀ ਮਤਲਬ ਝਲਕ ਦਿਖਣ ਨੂੰ ਮਿਲ ਰਹੀ ਸੀ ਕਿ ਕੁਛ ਨਵਾਂ ਆਊਗਾ, ਪਰ 2017 'ਚ ਜੋਸ਼ ਕਿਉਂ ਥੰਮ ਗਿਆ? ਕਿੱਥੇ ਥੰਮ ਗਿਆ ਜੀ ਦੋਸ਼? ਮੈਨੂੰ ਦੱਸੋ, 2012 ਸਾਡੀਆਂ ਕਿੰਨੀਆਂ ਸੀਟਾਂ ਸੀ? 23। 2012 'ਚ? 12 'ਚ ਕੁਛ ਨਹੀਂ ਸੀਗਾ, ਪਾਰਟੀ ਨਹੀਂ ਸੀ। 2017 'ਚ ਕਿੰਨੀਆਂ ਨੇ? 20। ਅਕਾਲੀ ਦਲ ਦੇ 2012 'ਚ ਕਿੰਨੇ? 57। ਤੇ ਇਸ ਵਾਰ ਨੇ 14। ਜਿਹੜਾ 0 ਤੋਂ 20 ਤੇ ਗਿਆ ਉਹਨੂੰ ਕਹਿੰਦੇ ਨੇ ਜੋਸ਼ ਥੰਮ ਗਿਆ, ਜਿਹੜਾ 57 ਤੋਂ 14 ਆ ਗਿਆ ਕਹਿੰਦੇ ਉਹ ਤਾਂ ਪਾਰਟੀ ਠੀਕ ਹੈ। ਤੁਸੀਂ ਪਲੀਜ਼, ਕਈ ਵਾਰੀ ਲੜਾਈਆਂ ਲੰਬੀਆਂ ਹੋ ਜਾਂਦੀਆਂ ਨੇ, ਪਾਣੀ ਦਾ ਗਲਾਸ ਅੱਧਾ ਭਰਿਆ ਹੋਇਆ, ਜਿਹੜੇ ਨੈਗੇਟਿਵ ਮਾਈਂਡਡ ਨੇ ਉਹ ਅੱਧਾ ਖਾਲੀ ਕਹਿਣਗੇ, ਜਿਹੜੇ ਪੋਜ਼ਿਟਿਵ ਮਾਈਂਡਡ ਨੇ ਉਹ ਅੱਧਾ ਭਰਿਆ ਕਹਿਣਗੇ। ਸੋ ਅਸੀਂ ਤਾਂ ਇਹਨੂੰ ਮੰਨਦੇ ਹਾਂ ਕਿ ਪ੍ਰਾਪਤੀ ਹੈ, ਪਾਰਟੀ ਸ਼ੁਰੂ ਹੋ ਗਈ, ਪਹਿਲੀ ਵਾਰ ਪਾਰਟੀ ਲੜੀ, ਪਹਿਲੀ ਵਾਰ ਹੀ ਮੁੱਖ ਵਿਰੋਧੀ ਧਿਰ ਹੈ। ਸੋ ਜੋਸ਼ ਜਿਹੜਾ ਹੁਣ 19 'ਚ ਦੇਖਿਓ ਤੁਸੀਂ। ਮੈਂ ਫਿਰ ਕਹਿਣਾ ਕਿ ਲੋਕ ਜਿਹੜੇ ਨੇ ਬਹੁਤ ਦੁਖੀ ਨੇ, ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੀ ਪਈ ਹੈ। ਲੋਕ ਆਮ ਆਦਮੀ ਪਾਰਟੀ ਨੂੰ ਆਪਣੀ ਉਮੀਦਾਂ ਦੀ ਪਾਰਟੀ ਮੰਨਦੇ ਨੇ, ਅਤੇ ਪਾਰਲੀਮੈਂਟ ਦੇ ਵਿੱਚ ਹਰ ਮੁੱਦੇ 'ਤੇ ਮੈਂ ਧੜੱਲੇ ਨਾਲ ਬੋਲਿਆ। ਲੋਕ ਕਹਿੰਦੇ ਸਾਨੂੰ ਪਹਿਲੀ ਵਾਰ ਪਤਾ ਲੱਗਿਆ ਕੋਈ ਸਾਡੇ ਹੱਕਾਂ 'ਚ ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਵੀ ਪਹੁੰਚਾਉਂਦਾ ਹੈ, ਪਹਿਲੀ ਵਾਰ ਪਤਾ ਲੱਗਿਆ ਕਿ ਫੰਡ ਵੀ ਕੋਈ ਦਿੰਦਾ। ਤੋ ਇਸ ਕਰਕੇ ਲੋਕ ਇਸ ਵਾਰ ਸਾਡੇ ਜਿਹੜਾ ਮੇਰਾ ਰਿਪੋਰਟ ਕਾਰਡ ਹੈ, ਮੈਂ ਤਾਂ ਉਹਦਾ ਰਿਪੋਰਟ ਕਾਰਡ ਨਾਲ ਲੈ ਕੇ ਜਾਂਦਾ, ਉਹ ਰਿਪੋਰਟ ਕਾਰਡ 'ਤੇ ਅੱਜ 'ਤੇ ਰਿਪੋਰਟ ਕਾਰਡ ਪਿਆਉਣਾ। ਆ ਪਿਆ, ਆਹ ਮੈਂ ਦਿਖਾਉਣਾ ਲੋਕਾਂ ਨੂੰ ਕਿ ਆਹ ਇੰਨੇ ਪੈਸੇ ਲੈ ਗਏ ਸੀ, ਆਹ ਪਏ ਨੇ, 1-1 ਰੁਪਏ ਦਾ ਹਿਸਾਬ ਦਿੱਤਾ ਲੋਕਾਂ ਨੂੰ। ਸੋ ਲੋਕ ਇਸ ਇਮਾਨਦਾਰੀ ਨੂੰ ਇਸ ਵਾਰ ਹੌਸਲਾ ਵਧਾ ਰਹੇ ਨੇ। ਅੱਛਾ ਮਾਨ ਸਾਹਿਬ, ਤੁਹਾਨੂੰ ਉਹ ਸਾਹਮਣੇ ਕੁਛ ਦਿਖ ਰਿਹਾ ਕਿ ਜੀ? ਅੱਛੇ ਦਿਨ ਨਹੀਂ, ਕਿੱਥੇ ਅੱਛੇ ਦਿਨ ਆਏ ਨਹੀਂ, ਮੈਂ ਤਾਂ ਪੁੱਛਦਾ ਰਿਹਾ। ਅੱਛਾ, ਮੈਂ ਮੋਦੀ ਨੂੰ ਮੈਂ ਸਭ ਤੋਂ ਵੱਧ ਮੈਂ ਪੁੱਛਦਾ ਸੀ ਕਿ ਬਤਾਈਏ ਮੋਦੀ ਜੀ ਅੱਛੇ ਦਿਨ ਕਬ ਆਉਣ ਵਾਲੇ। ਨਹੀਂ, ਮੈਂ ਉਹ ਤਾਂ ਚਲੋ ਸਾਨੂੰ ਕਿਉਂਕਿ ਟਾਈਮ ਘੱਟ ਹੁੰਦਾ ਉੱਥੇ ਪਾਰਲੀਮੈਂਟ 'ਚ, ਘੱਟ ਮਿਲਦਾ, ਤਾਂ ਫਿਰ ਕਵਿਤਾ ਇੱਕ ਐਸਾ ਜ਼ਰੀਆ ਹੈਗਾ ਜਿਹਦੇ ਨਾਲ ਤੁਸੀਂ ਵੱਧ ਵੱਡੀਆਂ ਗੱਲਾਂ ਜਿਹੜੀਆਂ 4 ਲਾਈਨਾਂ 'ਚ ਵੀ ਕਹਿ ਸਕਦੇ ਹੋ। ਸੋ ਮੈਂ ਇਹੀ ਉੱਥੇ ਪੁੱਛਿਆ ਸੀਗਾ ਕਿ ਬਾਤ ਚਲੀ ਥੀ ਡਿਜੀਟਲ ਇੰਡੀਆ ਬਣਾਉਣੇ ਸੇ, ਬਾਤ ਚਲੀ ਥੀ 56 ਇੰਚ ਕਾ ਸੀਨਾ ਦਿਖਾਉਣੇ ਸੇ, ਬਾਤ ਚਲੀ ਥੀ 100 ਦਿਨ ਮੇਂ ਕਾਲਾ ਧਨ ਲਾਣੇ ਸੇ, ਬਾਤ ਚਲੀ ਥੀ ਨਾ ਖਾਣੇ ਸੇ ਨਾ ਖਿਲਾਣੇ ਸੇ, ਕਹਾਂ ਗਈ ਵੋ 100 ਦਿਨ ਮੇਂ ਕਾਲੇ ਧਨ ਕੀ ਬਾਤ, ਪਿਛਲੇ 4.5 ਸਾਲ ਸੇ ਸੁਣ ਰਹੀ ਹੈ ਜਨਤਾ ਦੇਸ਼ ਕੀ ਰੇਡੀਓ ਪਰ ਸਿਰਫ ਮਨ ਕੀ ਬਾਤ, ਹਮ ਕਿਆ ਪਹਿਨਨੇ ਵਾਲੇ ਹੈ ਔਰ ਕਿਆ ਖਾਣੇ ਵਾਲੇ ਹੈ, ਕਿਆ ਯੇ ਵੀ ਮੋਦੀ ਸਾਹਿਬ ਆ ਖੁਦ ਹੀ ਬਤਾਨੇ ਵਾਲੇ ਹੈ? ਮੋਦੀ ਸਾਹਿਬ ਵੈਸੇ ਵੀ ਆਪ ਇਸ ਇਲੈਕਸ਼ਨ ਮੇਂ ਜਾਣੇ ਵਾਲੇ ਹੈ, ਚਲੋ ਜਾਤੇ ਜਾਤੇ ਬਤਾ ਦਿਓ ਅੱਛੇ ਦਿਨ ਕਬ ਆਉਣ ਵਾਲੇ। ਅੱਛਾ, ਤੁਹਾਨੂੰ ਪਤਾ ਹੈ, ਪੱਕਾ ਪਤਾ ਹੈ ਵੀ ਮੋਦੀ ਸਾਹਿਬ ਚਲੇ ਜਾਣਗੇ? ਬਿਲਕੁਲ ਜੀ, ਉਹਨਾਂ ਦੇਸ਼ ਨੂੰ, ਮੈਂ ਮੋਦੀ ਲਹਿਰ, ਦੇਖੋ ਜੀ ਦੇਸ਼ ਨੂੰ ਤੋੜਨ ਦੀਆਂ ਜਿਹੜੀਆਂ ਉਹਨਾਂ ਨੇ ਸਾਜ਼ਿਸ਼ਾਂ ਮੋਦੀ ਅਤੇ ਅਮਿਤ ਸ਼ਾਹ ਦੀ ਜੋੜੀਆਂ, ਉਹ ਬਹੁਤ ਖਤਰਨਾਕ ਨੇ, ਔਰ ਲੋਕ ਜਿਹੜੇ ਨੇ ਉਹ ਉਹਨਾਂ ਦੇ ਵਾਅਦਿਆਂ ਤੋਂ ਜਿਹੜਾ ਅੱਕ ਚੁੱਕੇ ਨੇ, ਹੁਣ ਤਾਂ ਝੂਠ ਹੀ ਕਹਿੰਦੇ ਨੇ, ਹੁਣ ਕਿ ਝੂਠ ਹੀ ਬੋਲਿਆ, 100 ਦਿਨ 'ਚ ਕਾਲਾ ਧਨ ਆਜੂਗਾ, 15-15 ਲੱਖ ਆਜੂਗਾ, 2 ਕਰੋੜ ਰੁਜ਼ਗਾਰ ਪੈਦਾ ਕਰਿਆ ਕਰਾਂਗੇ। ਨੋਟਬੰਦੀ ਨੂੰ ਕੀ ਮੰਨਦੇ ਹੋ? ਨੋਟਬੰਦੀ ਕੀ ਬਹੁਤ ਗਲਤ ਸੀਨ ਹੋਇਆ ਹੋਇਆ, ਅਸੀਂ ਪਹਿਲਾਂ ਹੀ ਕਹਿਤਾ ਸੀ। ਲੋਕ ਲਾਈਨਾਂ 'ਚ ਕੌਣ ਲੱਗਿਆ ਸੀ ਬੈਂਕਾਂ 'ਚ? ਆਮ ਬੰਦੇ, ਕੋਈ ਅਮੀਰ ਬੰਦਾ ਦੇਖਿਆ ਵੀ ਦਿਲ ਦੇ ਦੌਰੇ ਨਾਲ ਮਰ ਗਿਆ ਉੱਥੇ ਆਪਣਾ ਬੈਂਕ ਦੀ ਲਾਈਨ 'ਚ ਖੜਾ? ਕੋਈ ਖੇਤ ਮਜ਼ਦੂਰ, ਦਿਹਾੜੀ ਵਾਲੇ, ਠੀਕ ਹੈ, ਆਮ ਲੋਕ, ਸਬਜ਼ੀਆਂ ਵਾਲੇ, ਕਿਸਾਨ, 70-70 ਸਾਲ ਦੀਆਂ, 80 ਸਾਲ ਦੀਆਂ ਮਾਵਾਂ ਜਿਹੜੀਆਂ ਨੇ ਉਹ ਉੱਥੇ ਜਿਹੜੀਆਂ ਲਾਈਨਾਂ 'ਚ ਖੜੀਆਂ ਸੀ। ਮੈਂ ਪਾਰਲੀਮੈਂਟ 'ਚ ਬੋਲਿਆ ਸੀ, 150 ਬੰਦਾ ਪੂਰੇ ਦੇਸ਼ 'ਚ ਮੌਤ ਹੋ ਗਈ ਉਹਨਾਂ ਦੀ, ਕਿਸੇ ਦੀ ਲਾਈਨ 'ਚ ਖੜੇ ਦੀ ਦੌਰਾ ਪੈ ਗਿਆ, ਕਿਸੇ ਨੇ ਫਾਹਾ ਲੈ ਲਿਆ, ਕੌਣ ਜ਼ਿੰਮੇਵਾਰ ਹੈ ਫਿਰ? ਕੀ ਹੋ ਗਿਆ ਉਹਦੇ ਨਾਲ? ਕਰਪਸ਼ਨ ਹਟ ਗਈ? ਫਿਰ ਇਹ ਸਭ ਇਹਨਾਂ ਦੇ ਆਪਣੇ ਅੰਦਰਲੇ ਡਿਸੀਜਨ ਸੀਗੇ। ਮੈਂ ਉੱਥੇ ਕਿਹਾ ਸੀ ਕਿ ਲੋਕਾਂ ਨੂੰ ਲਾਈਨ 'ਚ ਲਾਤਾ ਤੁਸੀਂ ਨੋਟਬੰਦੀ ਕਰਕੇ, ਲੋਕ ਹੁਣ ਲਾਈਨ 'ਚ ਲੱਗ ਕੇ ਵੋਟਬੰਦੀ ਕਰਨਗੇ। ਅੱਛਾ, ਲੋਕਤੰਤਰ ਹੈ, ਠੀਕ ਹੈ, ਲੋਕਾਂ ਦਾ ਸ਼ਾਸਨ ਹੈ, ਅਤੇ ਸ਼ਾਨ ਪੰਜਾਬੀ ਦੀ ਟੀਮ ਵੱਲੋਂ ਲੋਕਾਂ ਨੇ ਪੁੱਛਿਆ ਹੈ ਕਿ ਜੇ ਆਮ ਆਦਮੀ ਪਾਰਟੀ ਦੇ ਹੱਥ ਅਸੀਂ ਵਾਗਡੋਰ ਫੜਾਈਏ ਦੇਸ਼ ਦੀ, ਤਾਂ ਆਮ ਆਦਮੀ ਪਾਰਟੀ ਸਾਡੇ ਲਈ ਕੀ ਕਰੂਗੀ? ਬਿਲਕੁਲ, ਇਹ ਹੈ ਕਿ ਦੇਖੋ, ਆਮ ਆਦਮੀ ਪਾਰਟੀ ਪਹਿਲੀ ਗੱਲ ਤਾਂ ਨਿਕਲੀ ਆਮ ਲੋਕਾਂ 'ਚੋਂ ਹੈ। ਸੋ ਅਸੀਂ ਤਾਂ ਬੇਰੁਜ਼ਗਾਰੀ ਜਿਹੜੀ ਹੈ ਉਹ ਸਭ ਤੋਂ ਵੱਡਾ ਦੈਂਤ ਹੈ ਪੂਰੇ ਕੰਟਰੀ 'ਚ, ਜਿਹੜਾ ਚੁੱਲ੍ਹੇ ਖਾ ਰਿਹਾ, ਠੀਕ ਹੈ ਜੀ, ਬੇਰੁਜ਼ਗਾਰੀ, ਮਹਿੰਗਾਈ, ਗਰੀਬੀ। ਬੇਰੁਜ਼ਗਾਰੀ ਖਤਮ ਕਰਨ ਲਈ ਕੀ ਕਰੋ? ਉਹ ਤਾਂ ਫਿਰ ਤੁਹਾਨੂੰ ਜੋਬਸ ਕ੍ਰੀਏਟ ਕਰਨੀਆਂ ਪੈਣਗੀਆਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ, ਕੈਪਟਨ ਸਾਹਿਬ ਨੇ ਵੀ ਵਾਅਦਾ ਕੀਤਾ ਸੀ ਦੇਣ ਦਾ, ਨਹੀਂ ਕਰਦੇ ਨਾ ਫਿਰ, ਇਹਨਾਂ ਦੀ ਨੀਅਤ ਹੈ ਨਹੀਂ ਨਾ ਅੱਛੀ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡਾ ਯੂਥ ਹੈ ਨਾ, ਉਹ ਜੋਬ ਸੀਕਰਸ ਨਾ ਬਣੇ, ਜੋਬ ਪ੍ਰੋਵਾਈਡਰਸ ਬਣਾਓ ਉਹਨਾਂ ਨੂੰ। ਔਰ ਦਿੱਲੀ 'ਚ ਸਾਡੀ ਸਰਕਾਰ ਹੈ,
ਦਿੱਲੀ ਦੇ ਵਿੱਚ ਅਸੀਂ ਕਰ ਰਹੇ ਹਾਂ ਕੰਮ, ਦਿੱਲੀ ਦੇ ਕੰਮ ਜਿਹੜੇ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਉਹਨਾਂ ਦੀ, ਹਾਲਾਂਕਿ ਅੱਧੀ ਪਾਵਰਾਂ ਨੇ ਕਿਉਂਕਿ ਸਟੇਟ ਪੂਰੀ ਨਹੀਂ ਹੈਗੀ। ਜੇ ਸਾਨੂੰ ਸਟੇਟ 'ਚ ਜਾਂ ਦੇਸ਼ ਦੇ ਵਿੱਚ ਇੱਕ ਸੱਤਾ ਦੇ ਵਿੱਚ ਹਿੱਸਾ ਹਿੱਸੇਦਾਰੀ ਮਿਲਦੀ ਹੈ ਤਾਂ ਅਸੀਂ ਆਮ ਲੋਕਾਂ ਦੇ ਪੱਖ 'ਚ ਭੁਗਤਾਂਗੇ। ਅਸੀਂ ਕਿਉਂਕਿ ਆਮ ਲੋਕ ਹਾਂ, ਅਸੀਂ ਆਮ ਲੋਕਾਂ 'ਚੋਂ ਨਿਕਲੇ ਹੋਏ ਹਾਂ। ਕਿਉਂ ਯਕੀਨ ਕਰਨ ਲੋਕ ਤੁਹਾਡੀ ਗੱਲ 'ਤੇ? ਕਿਉਂਕਿ ਅਸੀਂ ਕਰਕੇ ਦਿਖਾਤਾ ਦਿੱਲੀ, ਹੁਣ ਯਕੀਨ ਕਰਨ। ਅਸੀਂ ਮੋਦੀ ਵਾਂਗੂ ਕੋਈ ਗੁਜਰਾਤ ਦਾ ਫੋਕਾ ਮਾਡਲ ਥੋੜ੍ਹੀ ਦਿਖਾ ਰਹੇ ਹਾਂ, ਝੂਠਾ ਮਾਡਲ। ਦਿੱਲੀ ਜਾ ਕੇ ਦੇਖੋ, ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨੂੰ ਅੱਛਾ ਹੋਣ ਲਾਤਾ। ਦਿੱਲੀ ਦੇ ਵਿੱਚ ਬਿਜਲੀ ਜਿਹੜੀ 1 ਰੁਪਏ ਯੂਨਿਟ ਮਿਲ ਰਹੀ ਹੈ 400 ਯੂਨਿਟ ਤੱਕ, ਦਿੱਲੀ ਦੇ ਵਿੱਚ 20,000 ਲੀਟਰ ਪਾਣੀ ਫ੍ਰੀ ਮਿਲ ਰਿਹਾ, ਦਿੱਲੀ ਦੇ ਵਿੱਚ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਭਾਅ ਮਿਲੂਗਾ ਕਿਸਾਨਾਂ ਨੂੰ, 2600-2600 ਰੁਪਏ ਕੁਇੰਟਲ ਵੇਚਣਗੇ ਉਹ, ਅਤੇ ਪੂਰੇ ਦੇਸ਼ 'ਚ ਕਿਸਾਨ ਜਿਹੜੇ 1840 ਰੁਪਏ ਕਣਕ ਗੇਹੂੰ ਜਿਹੜਾ ਕਣਕ ਜਿਹੜਾ ਉਹ ਵੇਚਣਗੇ। ਇਹ ਕਰਕੇ ਦਿਖਾਤਾ ਤਾਂ ਯਕੀਨ ਕਰਨ ਲੋਕ। ਔਰ ਇੱਕ ਗੱਲ ਮਤਲਬ ਆਮ ਸੁਣਨ ਨੂੰ ਮਿਲਦੀ ਹੈ, ਓਪੋਜੀਸ਼ਨ ਵਾਲੇ ਵੀ ਕਹਿੰਦੇ ਨੇ, ਵੈਸੇ ਵੀ ਕਹਿੰਦੇ ਨੇ ਕਿ ਜਿਹੜਾ ਭਗਵੰਤ ਮਾਨ ਹੈ ਨਾ, ਉਹ ਦਿੱਲੀ ਮਤਲਬ ਅਰਵਿੰਦ ਕੇਜਰੀਵਾਲ ਦਾ ਲਾਡਲਾ ਪੁੱਤ ਹੈ, ਕਿਉਂ? ਦੇਖੋ ਜੀ, ਜਿਹੜਾ ਮਿਹਨਤ ਕਰੂਗਾ ਉਹੀ ਹੈ ਨਾ ਜੀ। ਮੈਂ ਪੰਜਾਬ 'ਚ ਮਿਹਨਤ ਕਰਦਾ। ਚਮਚਾਗਿਰੀ ਕਿਉਂ ਮੰਨਦੇ? ਨੋ ਚਮਚਾਗਿਰੀ ਜੀ, ਨੋ ਚਮਚਾਗਿਰੀ। ਅਰਵਿੰਦ ਕੇਜਰੀਵਾਲ ਜੀ ਜਿਹੜਾ ਮਿਹਨਤ ਕਰਦਾ ਉਹਨੂੰ ਐਪਰੀਸ਼ੀਏਟ ਕਰਦੇ ਨੇ, ਠੀਕ ਹੈ ਨਾ। ਅਤੇ ਮੈਂ ਪੰਜਾਬ 'ਚ ਮਿਹਨਤ ਕਰ ਰਿਹਾ, ਠੀਕ ਹੈ ਜੀ। ਮੇਰਾ ਪ੍ਰਧਾਨ ਹੈ ਪਾਰਟੀ ਦਾ ਉਹ, ਜੇ ਉਹ ਮੈਨੂੰ ਕੋਈ ਡਾਇਰੈਕਸ਼ਨਾਂ ਦੇਣਗੇ ਤਾਂ ਮੈਂ ਉਸੇ ਮੁਤਾਬਕ ਹੀ ਕੰਮ ਕਰੂੰਗਾ ਨਾ। ਹੁਣ ਕੋਹਲੀ ਕੈਪਟਨ ਹੈ, ਜੇ ਕੋਹਲੀ ਕਿਸੇ ਪਲੇਅਰ ਨੂੰ ਕਹੇ ਤੂੰ ਉੱਥੇ ਲੌਂਗ ਆਨ 'ਤੇ ਫੀਲਡਿੰਗ ਕਰਨੀ ਆ, ਉਹ ਕਹੇ ਮੈਂ ਨਹੀਂ ਕਰਦਾ, ਫਿਰ ਉਹ ਕਹਦਾ ਕੈਪਟਨ ਹੈ ਜੀ ਉਹ। ਹਾਂ, ਜੇ ਲੌਂਗ ਆਨ 'ਤੇ ਫੀਲਡਿੰਗ ਕਰਕੇ ਟੀਮ ਜਿਹੜੀ ਹੈ ਉਹ ਜਿੱਤਦੀ ਹੈ ਤਾਂ ਕੋਹਲੀ ਦੀਆਂ ਤਾੜੀਆਂ ਨੇ। ਜੇ ਲੌਂਗ ਆਨ 'ਤੇ ਫੀਲਡਿੰਗ ਕਰਾ ਕੇ ਗਲਤ ਬੰਦੇ ਤੋਂ ਕੋਈ ਕੈਚ ਛੁੱਟਦਾ ਅਤੇ ਟੀਮ ਹਾਰਦੀ ਹੈ ਤਾਂ ਗਾਲਾਂ ਵੀ ਕੋਹਲੀ ਦੀਆਂ ਨੇ ਫਿਰ। ਸੋ ਮੇਰਾ ਨੈਸ਼ਨਲ ਪ੍ਰੈਜੀਡੈਂਟ ਹੈ ਜੀ, ਮੈਂ ਆਪਣੇ, ਅਸੀਂ ਪਾਰਟੀ ਦੇ ਵਫ਼ਾਦਾਰ ਸਿਪਾਹੀ ਹਾਂ, ਅਸੀਂ ਪਾਰਟੀ ਨਾਲ ਜੁੜਾਂਗੇ। ਤੇ ਤੁਹਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਵਿਕਰਮ ਮਜੀਠੀਆ ਤੋਂ ਜਿਹੜੀ ਮਾਫੀ ਮੰਗੀ ਸੀ, ਹਾਂ ਉਹਦੇ ਬਾਰੇ ਤਾਂ ਬਹੁਤ ਕਲੀਅਰ ਹੋ ਗਿਆ ਮੈਡਮ, ਬਹੁਤ ਜ਼ਿਆਦਾ ਕਲੀਅਰ, ਕਿ ਇਹਨਾਂ ਨੇ ਰੋਕਿਆ ਸੀਗਾ ਕਿ ਇਹਨੂੰ ਜਿਹੜਾ ਕੋਰਟਾਂ ਦੇ ਚੱਕਰਾਂ 'ਚ ਪਾਈ ਰੱਖੋ। 34 ਕੇਸ ਕਰਦੇ ਡੈਫਾਮੇਸ਼ਨ ਦੇ, ਕਦੇ ਕਿਤੇ ਕਦੇ ਕਿਤੇ। ਦਿੱਲੀ ਦਾ ਕੰਮ ਪ੍ਰਭਾਵਿਤ ਹੁੰਦਾ ਸੀ, 34 ਦੇ 34 ਵਾਪਸ ਲੈ ਲਏ। ਇਹ ਕੰਮ ਹੁਣ ਕਾਂਗਰਸ ਸਰਕਾਰ ਦਾ ਹੈ, ਜਿਨ੍ਹਾਂ ਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ। ਜੇ ਸਾਡੀ ਸੱਤਾ ਆਈ ਹੁੰਦੀ ਪੰਜਾਬ 'ਚ, ਫਿਰ ਅਸੀਂ ਕੁਛ ਨਾ ਕਰਦੇ, ਫਿਰ ਅਸੀਂ ਗੁਨਾਹਗਾਰ ਸੀ। ਸੋ ਇਸ ਕਰਕੇ ਸੰਜੇ ਸਿੰਘ ਵਰਤ ਕੇਸ ਚੱਲਦਾ, ਲੁਧਿਆਣੇ ਪੇਸ਼ੀਆਂ ਪੈਂਦੀਆਂ ਨੇ ਨਾ। ਸੋ ਇਸ ਕਰਕੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਰਵਿੰਦ ਕੇਜਰੀਵਾਲ ਹੁਣ ਨੇ ਕੇਸ ਵਾਪਸ ਲੈ ਲਿਆ ਤਾਂ ਉਹਨੂੰ ਅਸੀਂ ਕਲੀਨ ਚਿੱਟ ਦਿੱਤੀ। ਇਹ ਕਰਾਊਨ ਨਾ STF ਤੋਂ ਕੈਪਟਨ ਸਾਹਿਬ, ਹੁਣ ਤਾਂ ਨਵਜੋਤ ਸਿੱਧੂ ਹੋ ਰਹੀ, ਇਹਨਾਂ ਦੇ ਮੰਤਰੀ ਝੋਲੀਆਂ ਅੱਡੀ ਜਾਂਦੇ ਨੇ, ਕੈਪਟਨ ਸਾਹਿਬ ਕੋਈ ਨਾ ਕੋਈ ਇਹਨਾਂ ਦੇ ਖਿਲਾਫ਼ ਕਾਰਵਾਈ ਕਰ ਦਿਓ, ਅਸੀਂ ਪਿੰਡਾਂ 'ਚ ਕਿਵੇਂ ਜਾਵਾਂਗੇ। ਸੋ ਲੋਕ ਦੱਸ ਦੇਣਗੇ ਇਸ ਵਾਰ 19 ਮਈ। ਅੱਛਾ ਮਾਨ ਸਾਹਿਬ, ਮੇਰਾ ਅਗਲਾ ਸਵਾਲ ਹੈ ਕਿ 2014 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ ਉਹਦੇ ਵਿੱਚ ਤੁਸੀਂ ਸੁਖਦੇਵ ਸਿੰਘ ਢੀਂਡਸਾ ਨੂੰ ਵੱਡੇ ਫਰਕ ਨਾਲ ਹਰਾਇਆ ਸੀ, ਹੈ ਨਾ, ਅਤੇ ਹੁਣ ਉਹਨਾਂ ਦੇ ਜਿਹੜੇ ਸਪੁੱਤਰ ਨੇ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੂੰ ਮੰਨਦੇ ਹੋ ਆਪਣਾ ਕੰਪੀਟੀਟਰ ਤਗੜਾ? ਦੇਖੋ ਜੀ, ਲੋਕਤੰਤਰ 'ਚ ਹੱਕ ਹੈ ਹਰੇਕ ਨੂੰ ਲੜਨ ਦਾ, ਸਾਡਾ ਸੰਵਿਧਾਨ ਇਹ ਹੱਕ ਦਿੰਦਾ, ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ। ਸੋ ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਟਿਕਟ ਮਿਲੀ ਹੈ, ਉਸ ਤਰੀਕੇ ਤੋਂ ਲੱਗਦਾ ਕਿ ਉਹ ਜਿਹੜੀ ਇਲੈਕਸ਼ਨ ਹੈ ਉਹ ਅੱਧੇ ਮਨ ਨਾਲ ਲੜ ਰਹੇ ਨੇ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਕਿਹਾ ਕਿ ਨਹੀਂ ਲੜਨਾ ਮੈਂ, ਅਤੇ ਪਰਮਿੰਦਰ ਨੂੰ ਵੀ ਸਲਾਹ ਦਿੱਤੀ ਸੀ ਕਿ ਤੁਸੀਂ ਨਾ ਲੜਿਓ ਕਿਉਂਕਿ ਮਾਹੌਲ ਠੀਕ ਨਹੀਂ ਹੈਗਾ, ਬੇਅਦਬੀ ਕਾਂਡ ਤੋਂ ਬਾਅਦ ਲੋਕ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਸਵਾਲ ਪੁੱਛਣਗੇ ਕੀ ਜਵਾਬ ਦੇਵਾਂਗੇ। ਪਰ ਜਿਸ ਤਰੀਕੇ ਨਾਲ ਧੱਕੇ ਨਾਲ ਘਰੇ ਟਿਕਟ ਸੁੱਟ ਕੇ ਗਏ ਸੁਖਬੀਰ ਬਾਦਲ, ਅਤੇ ਉਹਨਾਂ ਦਾ ਵੀ ਕਹਿਣਾ ਕਿ ਚਲੋ ਠੀਕ ਹੈ, ਲੜਨਾ ਤਾਂ ਨਹੀਂ ਚਾਹੁੰਦੇ, ਚਲੋ ਕੋਈ ਨੂੰ ਟਿਕਟ ਦੇ ਦਿੱਤੀ ਪਾਰਟੀ ਨੂੰ, ਚਲੋ ਚੱਲਦੇ ਹਾਂ। ਇਹਦਾ ਮਤਲਬ ਜਿਹੜਾ ਕਿਤੇ ਨਾ ਕਿਤੇ ਉਹ ਹਾਫ ਹਾਰਟਲੀ ਲੜ ਰਹੇ ਨੇ। ਅਤੇ ਬਾਕੀ ਕੇਵਲ ਸਿੰਘ ਢਿੱਲੋਂ ਨੇ, ਉਹਨਾਂ ਦਾ ਵੀ ਇਹੀ ਵਿਰੋਧ ਹੋ ਰਿਹਾ ਕਿ ਸਿੰਗਲਾ ਗਰੁੱਪ ਹੈ ਜਾਂ ਫਿਰ ਜਸਵਿੰਦਰ ਧਿਮਾਨ ਹੈ, ਸੁਰਜੀਤ ਸਿੰਘ ਧਿਮਾਨ ਜਿਹੜੇ MLA ਨੇ ਅੰਮ੍ਰਿਤਗੜ੍ਹ ਤੋਂ, ਉਹਨਾਂ ਦਾ ਬੇਟਾ, ਉਹ ਕਹਿੰਦਾ ਵੀ ਗਰਾਊਂਡ 'ਤੇ ਕੰਮ ਮੈਂ ਕਰਦਾ ਰਿਹਾ, ਟਿਕਟ ਇਹ ਕਿਹੜੇ ਕੋਟੇ 'ਚੋਂ ਲੈ ਗਏ। ਸੋ ਇਹਨਾਂ ਦੇ ਕੋਟਾ ਸਿਸਟਮ ਚੱਲਦਾ ਜੀ, ਮੇਰਾ ਤਾਂ ਜੀ ਮੈਂ ਤਾਂ ਪਬਲਿਕ ਦੇ ਕੋਟੇ 'ਚੋਂ ਹਾਂ, ਠੀਕ ਹੈ। ਲੋਕ ਹੀ ਲੜਦੇ ਆ ਜੀ, ਇਸ ਵਾਰ ਵੀ ਹੁਣ ਵੀ ਕਾਫਲੇ ਵੱਡੇ ਹੋਣ ਲੱਗ ਗਏ ਮੋਟਰਸਾਈਕਲਾਂ ਦੇ, ਅਤੇ ਲੋਕ ਕਹਿਣ ਲੱਗ ਗਏ ਆ ਜਾਓ ਸਾਡੇ ਪਿੰਡ ਆ ਜਾਓ ਜੀ, ਬਹੁਤ ਵਧੀਆ। ਪਿਛਲੀ ਵਾਰ ਨਾਲੋਂ ਵੀ ਰਿਸਪੌਂਸ ਹੈ, ਔਰ ਜਿਸ ਤਰੀਕੇ ਨਾਲ ਲੋਕ ਜਿਹੜੇ ਨੇ ਉਹ ਮੇਰੇ ਕੰਮਾਂ 'ਤੇ ਜਾਂ ਮੇਰੇ ਜਿਹੜਾ ਇਮਾਨਦਾਰੀ ਨਾਲ ਕੀਤੇ ਹੋਏ ਕੰਮ ਨੇ ਉਹਨਾਂ 'ਤੇ ਯਕੀਨ ਕਰ ਰਹੇ ਨੇ, ਮੈਨੂੰ ਉਮੀਦ ਹੈ ਕਿ 23 ਮਈ ਨੂੰ ਪੰਜਾਬ ਦੀ ਰਾਜਨੀਤੀ 'ਚ ਇੱਕ ਬਹੁਤ ਵੱਡਾ ਇਮਾਨਦਾਰੀ ਰਾਜਨੀਤੀ ਦੀ ਜਿੱਤ ਦਾ ਇੱਕ ਬਹੁਤ ਵੱਡਾ ਝੰਡਾ ਜਿਹੜਾ ਉਹ ਸੰਗਰੂਰ ਤੋਂ ਚੱਲੂਗਾ ਜੀ। ਜੱਸੀ ਜਸਰਾਜ ਬਾਰੇ? ਉਹ ਤਾਂ ਜੀ ਆਇਆ ਹੀ ਮੈਨੂੰ ਭੰਡਣ ਹੈ, ਉਹ ਤਾਂ ਅੱਧੇ ਘੰਟੇ ਦਾ ਭਾਸ਼ਣ ਹੁੰਦਾ, 28 ਮਿੰਟ ਮੇਰੇ ਬਾਰੇ ਬੋਲੀ ਜਾਂਦਾ, ਠੀਕ ਹੈ ਨਾ। ਮਾਨ ਸਾਹਿਬ, ਵੈਸੇ ਮੈਂ ਇੱਕ ਗੱਲ ਦੇਖੀ ਹੈ, ਜ਼ਿਆਦਾਤਰ ਜਿਹੜੇ ਆਪ ਨਾਲੋਂ ਟੁੱਟੇ ਨੇ ਉਹ ਮਾਨ 'ਤੇ ਹੀ ਉਂਗਲ ਕਿਉਂ ਕਰਦੇ ਨੇ, ਭਗਵੰਤ ਮਾਨ ਦੇ ਖਿਲਾਫ ਕਿਉਂ ਖੜੇ ਹੁੰਦੇ ਨੇ? ਭਗਵੰਤ ਮਾਨ ਦੇ ਖਿਲਾਫ ਬੋਲ ਕੇ ਫਿਰ ਤੁਸੀਂ ਖਬਰਾਂ ਲਾ ਦਿੰਦੇ ਹੋ, ਫਿਰ ਉਹ TV 'ਤੇ ਆ ਜਾਂਦੇ ਨੇ। ਹਾਂਜੀ, ਉਹ ਫਿਰ ਕੰਟਰੋਵਰਸੀ ਕ੍ਰੀਏਟ ਕਰਦੇ ਨੇ, ਉਹਦੇ ਆ ਭਗਵੰਤ ਮਾਨ ਨੇ ਆਇਆ ਕੀਤਾ, ਭਗਵੰਤ ਮਾਨ 'ਤੇ ਲੱਗਿਆ ਵੱਡਾ ਦੋਸ਼। TRP ਹੈ ਜੀ, ਠੀਕ ਹੈ, ਕਰੀ ਜਾਣਾ, ਲੋਕਾਂ ਨੇ ਕੀ ਲੈਣਾ ਇਸ ਗੱਲ ਤੋਂ? ਲੋਕ ਜਦੋਂ ਜਿੰਨਾ ਚਿਰ ਲੋਕ ਮੇਰੇ ਨਾਲ ਨੇ, ਆਈ ਡੋਂਟ ਕੇਅਰ, ਮੈਂ ਨਹੀਂ ਪਰਵਾਹ ਕਰਦਾ। ਅੱਛਾ, ਜਦੋਂ ਲੋਕਾਂ ਦੀ ਗੱਲ ਕੀਤੀ ਹੈ, ਤੁਸੀਂ ਤਾਂ ਇੱਕ ਪਿੰਡ ਸੀਗਾ ਆਪਣਾ ਸੰਗਰੂਰ ਦੇ ਵਿੱਚ ਜੋਧਪੁਰ, ਉਹ
उन्हें उन्हें मीत हेयर का भी किया जो 17 च ठीक है ना, तो उस पिंड चो वोटा बढ़िया सी ठीक है ना। तो इस वक्त भी जोधपुर वाले कहते हूँ आयो तुम थोन हूँ असं दुगनिया वोटा भेजा, वो छड़े हुए ने सिर्फ विरोध करके वीडियो बना के आपके आका भेज देने देखो जी ए हो गया वो वीडियो वायरल करना। मैं विरोध मेरा क्यों करे संगरूर के लोग, मैं गलत की करता संगरूर च, किसी मैं नजायज परचा नहीं पवाया, किसी के धी पुत्र चिट्टे ते नहीं लवाया, किसी का मैं जमीन ते कब्जा नहीं किया। तो मैं याद आया कि नशे का मुद्दा इस टाइम पंजाब च काफी सरगर्म है, तो जो थोड़ा जिला संगरूर है लैवल से देखो इतने हजे बचा है साडा। मैं बस एक ही बेनती की सुखबीर बादल नूं, वैसे मैं बेनती उन्हूं करदा नहीं हुंदा पर संगरूर दे नौजवानों की जिंदगी लई मैं कर भी सकदा कि कृपा करके बिक्रमजीत मजीठिए नूं इंचार्ज बना के ना भेज दिओ संगरूर लोक सभा सीट का, नहीं तो इतने चिट्ठे के व्यापारी जिहड़े ने ना वो आपके गाहक बना जाएंगे। ये जिते जिते भी बिक्रमजीत मजीठिया गया ना, चाहे नकोदर होवे चाहे मोगा होवे चाहे गुरदासपुर होवे चोणां च, उत्थे उत्थे बाद च नशेड़ी बधे ने चिट्टे दे, ये अपने अपना व्यापार बनाउंदे फिरदे ने। हजे तक सुख है कि साडे संगरूर ते बरनाला जिले के नौजवान जिहड़े बचा है अजे बचा है। अच्छा पंजाब की जनता के बिहाफ से मैं पूछ रही हाँ क्योंकि जनता बहुत दुखी है, ठीक है सरकारां बदलियां सब कुछ बदलिया पर पंजाब उत्थे दा उत्थे ही है, देश उत्थे दा उत्थे ही है। पार्लीमेंट दे विच वी असीं इही कहा सीगा कि हर 15 अगस्त नूं जिहड़ा मौके दा प्रधानमंत्री हुंदा लाल किले तों भाषण दिंदा है, रटाया गरीबी ते चिंता प्रगट, महंगाई ते चिंता प्रगट, अतवाद ते सब तों वध चिंता प्रगट। बस मैं कहा सी पार्लीमेंट च, मैं कहा हुण तां लाल किले दे कबूतरां नूं वी भाषण याद हो गए होणे, घट्टो घट्ट जे साडी किस्मत नहीं बदल सकदी भाषण तां बदल लो। उही चली जाते जी, 5 साल बाद 2 आ जाते हैं, 5 साल बाद 2 आ जाते हैं, लगे तो हो जी 70 साल उलझी हुई ताणी सुलझाउण, परमात्मा का आशीर्वाद रहा लोगों का प्यार रहा, तो मैं लगता कि इस जी पंजाब नूं पंजाब बनाउण की लड़ाई है वो असं जेतू बन के निकला। तो मान साहब लोगों नूं बहुत उम्मीदा ने ठीक है कि कुछ नवा हो, जे एवें ना होया तो पंजाब की जनता देश की जनता कित्थे जाऊगी। होगा जी होगा, उम्मीद तो दुनिया कायम है, सुरजीत पात्र जी का शेर है की होया जे पतझड़ आई तू अगली रुत्त विच यकीन रखी, मैं लभ के लिआउणा कितों कलमा तू फुल्लां जोगी जमीन रखी। सो कलमे लभ रहे हैं जी, जमीन फुल्लां जोगी बची रही तां इसे धरती ते गिद्दे भंगड़े पहिणगे फुल उगणगे और पंजाब जिहड़ा दुबारा फिर जिहड़ा रंगला पंजाब बणूगा जी। लास्ट क्वेश्चन है, पाकिस्तान दे प्रधानमंत्री इमरान खान कहिंदे ने कि जे भारत दे विच दुबारा भाजपा दी सरकार आउंदी है ਸਾਡੀ ਰਿਲੇਸ਼ਨਸ਼ਿਪ ਬਹੁਤ ਵਧੀਆ ਹੋਣਗੇ, ਕਿਉਂ ਦੁਬਾਰਾ ਫਿਰ ਸਰਜੀਕਲ ਸਟ੍ਰਾਈਕਾਂ ਹੋਣਗੀਆਂ, ਫਿਰ ਪੁਲਵਾਮਾ ਵਾਂਗੂ ਜਵਾਨ ਮਰਨਗੇ। ਦੇਖੋ ਜੀ ਇਹ ਬੀਜੇਪੀ ਦਾ ਬਹੁਤ ਖਤਰਨਾਕ ਏਜੰਡਾ ਹੈ, ਉਹ ਵੋਟਾਂ ਵੇਲੇ ਉਹ ਪਾਕਿਸਤਾਨ ਕੱਢ ਲੈਂਦੇ ਨੇ। ਅਮਿਤ ਸ਼ਾਹ ਕਹਿੰਦੇ ਸੀ ਬਿਹਾਰ ਦੀਆਂ ਵੋਟਾਂ ਵੇਲੇ ਕਿ ਜੇ ਨਿਤੀਸ਼ ਕੁਮਾਰ ਜਿੱਤ ਗਿਆ ਪਾਕਿਸਤਾਨ 'ਚ ਪਟਾਕੇ ਚੱਲਣਗੇ, ਨਾ ਤਾਂ ਪਾਕਿਸਤਾਨ 'ਚ ਪਟਾਕੇ ਚੱਲੇ ਪਰ ਆਪ ਨਿਤੀਸ਼ ਕੁਮਾਰ ਨਾਲ ਸਰਕਾਰ ਬਣੇ ਬੈਠੇ ਨੇ ਹੁਣ ਉੱਥੇ ਬਿਹਾਰ 'ਚ। ਸੋ ਇਹ ਨਫ਼ਰਤ ਦੀ ਰਾਜਨੀਤੀ ਕਰਕੇ ਇਹ ਫੌਜ ਦਾ ਵੀ ਰਾਜਨੀਤੀਕਰਨ ਕਰ ਰਹੇ ਨੇ। ਸੋ ਜੋ ਪਾਕਿਸਤਾਨ ਚਾਹੁੰਦਾ ਸੀ ਪਿਛਲੇ 70 ਸਾਲ 'ਚ ਕਿ ਦੇਸ਼ ਦੇ ਟੁਕੜੇ ਟੁਕੜੇ ਹੋ ਜਾਣ, ਠੀਕ ਹੈ ਨਾ, ਉਹ ਆਪ ਤਾਂ ਕਰ ਨਹੀਂ ਸਕਿਆ, ਬੀਜੇਪੀ ਕਰੀ ਜਾਂਦੀ, ਇਸੇ ਕਰਕੇ ਕਹਿੰਦੇ ਨੇ ਉਹ ਕਹਿੰਦੇ ਇਹੀ ਵਧੀਆ ਨੇ ਪਰ ਸਾਡਾ ਕੰਮ ਕਰੀ ਜਾਂਦੇ ਨੇ। ਦੇਸ਼ ਨੂੰ ਬਚਾਉਣ ਲਈ, ਫੈਡਰਲ ਸਟਰਕਚਰ ਨੂੰ ਬਚਾਉਣ ਲਈ ਬੀਜੇਪੀ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਦਾ ਏਜੰਡਾ ਦੇਸ਼ ਨੂੰ ਤੋੜਨ ਵਾਲਾ ਹੈ।